ਗਲੋਬਲ ਪੰਜਾਬ ਟੀਵੀ ਤੇ ਜਗਤਾਰ ਸਿੰਘ ਸਿੱਧੂ ਵੱਲੋਂ ਦਰਸ਼ਕਾਂ ਦਾ ਸਵਾਗਤ ਹੈ। ਆਪਰੇਸ਼ਨ ਨੀਲਾ ਤਾਰਾ 6 ਜੂਨ ਇਸ ਅਣਮਨੁੱਖੀ ਦਿਖਾਣ ਦੇ ਬਹੁਤ ਵੱਡੇ ਦਿਖਾਣ ਦਾ ਸਿਖਰ ਸੀ। ਫੌਜੀ ਹਮਲੇ ਸੰਤ ਜਰਨੈਲ ਸਿੰਘ ਪਿੰਡਰਾਂਵਾਲਾ 6 ਜੂਨ ਨੂੰ ਨਹੀਂ ਰਹੇ। ਮਨੁੱਖਤਾ ਦਾ ਸੁਨੇਹਾ ਦੇਣ ਵਾਲਾ ਦਰਬਾਰ ਸਾਹਿਬ ਯੁੱਧ ਦਾ ਮੈਦਾਨ ਬਣ ਚੁੱਕਾ ਸੀ। ਇਸ ਤੋਂ ਵੀ ਜੇ ਅੱਗੇ ਜਾ ਕੇ ਆਪਾਂ ਗੱਲ ਕਰੀਏ, ਮੀਰੀ ਅਤੇ ਪੀਰੀ ਦੇ ਸਿਧਾਂਤ ਦਾ ਪ੍ਰਤੀਕ ਸ਼੍ਰੀ ਅਕਾਲ ਤਖਤ ਸਾਹਿਬ ਟੈਰ ਟੇਰੀ ਹੋ ਚੁੱਕਾ ਸੀ। ਇਸ ਲੜਾਈ 'ਚ ਕੌਣ ਜਿੱਤਿਆ, ਕੌਣ ਹਾਰਿਆ, ਪੀੜ੍ਹੀਆਂ ਇਸ ਦਿਖਾਂਤ ਦੀ ਕਹਾਣੀ ਪਾਉਣਗੀਆਂ। ਇਹ ਵੀ ਦੇਖਣ ਦੀ ਲੋੜ ਹੈ ਕਿ 31 ਸਾਲ ਬੀਤ ਜਾਣ ਦੇ ਬਾਅਦ ਵੀ ਦਿਖਾਂਤਾਂ ਘਟਾਇਆ ਜਾਂ ਭੁਲਾਇਆ ਨਹੀਂ ਜਾ ਸਕਦਾ, ਪਰ ਇਹਦੇ ਤੋਂ ਕੀ ਸੇਧ ਲਈ ਸਾਰੀਆਂ ਧਿਰਾਂ ਨੂੰ ਇਹਦੇ ਤੋਂ ਕੀ ਸਬਕ ਲਏ ਜਾਂ ਕੀ ਸਬਕ ਸਿੱਖਣ ਦੀ ਜ਼ਰੂਰਤ ਹੈ? ਕੀ ਸੰਬੰਧਿਤ ਧਿਰਾਂ ਨੂੰ ਇਹਨਾਂ ਸਾਰੇ ਮੁੱਦਿਆਂ 'ਤੇ ਆਤਮ ਚਿੰਤਨ ਕਰਨ ਦੀ ਲੋੜ ਹੈ? ਇਹਨਾਂ ਸਾਰੇ ਅਹਿਮ ਮਾਮਲਿਆਂ 'ਤੇ ਸਾਡੇ ਨਾਲ ਅੱਜ ਗੱਲਬਾਤ ਜਿਹੜੇ ਵਿਸ਼ੇਸ਼ ਮਹਿਮਾਨ ਸ਼ਾਮਲ ਨੇ, ਡਾਕਟਰ ਭਗਵਾਨ ਸਿੰਘ ਜਿਹੜੇ ਸੰਤ ਜਰਨੈਲ ਸਿੰਘ ਪਿੰਡਰਾਂਵਾਲਿਆਂ ਦੇ ਨਜ਼ਦੀਕੀ ਸਾਥੀ, ਸਰਦਾਰ ਕਰਮਜੀਤ ਸਿੰਘ ਸੀਨੀਅਰ ਪੱਤਰਕਾਰ, ਜਿਨ੍ਹਾਂ ਨੇ ਉਸ ਸਮੇਂ ਦੀ ਮੂਵਮੈਂਟ ਬਾਰੇ ਬੜਾ ਦਲੇਰਾਨਾ ਤੌਰ ਉੱਤੇ ਲਿਖਿਆ, ਔਰ ਇਸ ਤੋਂ ਇਲਾਵਾ ਸਿੱਖ ਗਰਮ ਖਿਆਲੀ ਲੀਡਰਸ਼ਿਪ ਦੇ ਵਿੱਚ ਸਿਧਾਂਤਕ ਤੌਰ 'ਤੇ ਕਿ ਜਾਣੀ ਪਛਾਣੀ ਹਸਤੀ। ਇਹਨਾਂ ਦੋਨਾਂ ਮਹਿਮਾਨਾਂ ਨੂੰ ਮੈਂ ਚੈਨਲ 'ਤੇ ਆਉਣ ਲਈ ਜੀ ਆਇਆਂ ਆਖਦਾ। ਅੱਜ ਦੀ ਇਸ ਡਿਬੇਟ ਦਾ ਸਿਲਸਿਲਾ ਸਰ ਕਰਮਜੀਤ ਸਿੰਘ ਜੀ, ਮੈਂ ਤੁਹਾਡੇ ਨਾਲ ਸ਼ੁਰੂ ਕਰਨ ਲੱਗਿਆ। ਜਿੱਦਾਂ ਆਪਾਂ ਜ਼ਿਕਰ ਕੀਤਾ ਕਿ ਬਹੁਤ ਵੱਡਾ ਇੱਕ ਦੁਖਾਂਤ ਵਾਪਰਿਆ, 6 ਜੂਨ ਇਸ ਦੀ ਸਿਖਰ ਸੀ। ਤੁਸੀਂ ਜਰਨਲਿਸਟ ਦੇ ਤੌਰ 'ਤੇ ਵੀ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ ਉਹਨਾਂ ਨਾਲ ਵੀ ਬੜਾ ਨੇੜਲਾ ਵਾਹ ਵਾਸਤਾ ਰਿਹਾ। ਕੀ ਇਹ ਦੁਖਾਂਤ ਟਾਲਿਆ ਜਾ ਸਕਦਾ ਸੀ ਜਿਹੜਾ ਇੰਨਾ ਵੱਡਾ ਅਣਮਨੁੱਖੀ ਦੁਖਾਂਤ ਵਾਪਰਿਆ? ਦੇਖੋ ਜਗਤਾਰ, ਤੁਹਾਡਾ ਸਵਾਲ ਜਿਹੜਾ ਬੜਾ ਦਿਲਚਸਪ ਹੈ, ਥੋੜ੍ਹਾ ਜਿਹਾ ਇਹ ਗੁੰਝਲਦਾਰ ਵੀ ਹੈ ਜੀ। ਇੱਕ ਅਜਿਹਾ ਸੈਂਟਰ, ਇੱਕ ਕਲਚਰ ਦਾ, ਸਿੱਖਾਂ ਦਾ ਇੱਕ ਮਤਲਬ ਦਿਲ ਜਿਹੜਾ ਹੈ ਜੀ, ਔਰ ਜਿਹਦਾ ਪਿੱਛੇ ਇੱਕ ਇਤਿਹਾਸ ਵੀ ਹੈਗਾ, ਉਹਦੇ ਬਾਰੇ ਵਿੱਚ ਮਤਲਬ ਜਦੋਂ ਆਪਾਂ ਇਹ ਗੱਲ ਕਰਦੇ ਹਾਂ ਵੀ ਇਸ ਦੁਖਾਂਤ ਨੂੰ ਟਾਲਿਆ ਜਾ ਸਕਦਾ ਸੀ ਜਾਂ ਨਹੀਂ, ਮੇਰਾ ਖਿਆਲ ਹੈ ਕਿ ਕਿਉਂ ਨਹੀਂ ਸੀ ਟਾਲਿਆ ਜਾ ਸਕਦਾ। ਮੈਂ ਇੱਥੇ ਜਨਰਲ ਸਿਨਹਾ ਨੂੰ ਕੋਟ ਕਰਦਾ, ਓਕੇ, ਇਹ ਜਨਰਲ ਸਿਨਹਾ ਨੂੰ ਜਗਤਾਰ ਜੀ ਪਹਿਲਾਂ ਇਹ ਉਹਨਾਂ ਨੇ ਕਿਹਾ ਸੀ ਵੀ ਇਹ ਆਪਰੇਸ਼ਨ ਵਾਸਤੇ ਉਹਨਾਂ ਦੀ ਡਿਊਟੀ ਲਾਈ, ਲੇਕਿਨ ਜਨਰਲ ਸਿਨਹਾ ਨੇ ਇਨਕਾਰ ਕਰ ਦਿੱਤਾ। ਓਕੇ, ਕਿਉਂ? ਕਿਉਂਕਿ ਉਹਦੇ ਅੰਦਰ ਇੱਕ ਸੈਂਸ ਆਫ ਹਿਸਟਰੀ ਸੀ, ਇਤਿਹਾਸ ਨੂੰ, ਉਹ ਸਿੱਖਾਂ ਦੇ ਇਤਿਹਾਸ ਨੂੰ ਜਾਣਦਾ ਸੀ। ਉਹਨੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਜਿਹੜੇ ਸਨ ਉਸ ਵੇਲੇ, ਉਹਨਾਂ ਨੂੰ ਕਿਹਾ ਕਿ ਇਹ ਸਾਨੂੰ ਸੌਦਾ ਬਹੁਤ ਮਹਿੰਗਾ ਪਵੇਗਾ। ਓਕੇ, ਤਾਂ ਮੈਂ ਕਹਿਣਾ ਚਾਹੁੰਦਾ ਕਿ ਜਦੋਂ ਮਤਲਬ ਇੱਕ ਆਰਮੀ ਦਾ ਐਡਾ ਵੱਡਾ ਆਫਿਸਰ ਜੀ ਇਹ ਕਹਿ ਰਿਹਾ ਕਿ ਇਹੋ ਜਿਹਾ ਐਕਸ਼ਨ, ਇਹੋ ਜਿਹਾ ਕਾਰਵਾਈ ਨਾ ਕਰੋ, ਮਹਿੰਗਾ ਪਏਗਾ ਸਾਨੂੰ, ਤੇ ਫਿਰ ਮੇਰਾ ਮਤਲਬ ਹੈ ਕਿ ਦੂਸਰਾ ਜਿਹੜਾ ਇਹਦੇ ਨਾਲ ਜੁੜੀ ਹੋਈ ਗੱਲ ਹੈ ਜੀ, ਕਿ ਸੰਤ ਜਰਨੈਲ ਸਿੰਘ ਹੁਣਾਂ ਨੂੰ ਉਹ ਗੱਲਬਾਤ ਲਈ ਆਫਰ ਨਹੀਂ ਸੀ ਕਰ ਸਕਦੇ? ਆਖਿਰਕਾਰ ਕਿੰਨਾ ਗੱਲਾਂ ਕਰਕੇ ਮਤਲਬ ਇਹ ਗੱਲ ਸੀ ਜੀ, ਕੁਛ ਮੰਗਾਂ ਸਨ, ਕੁਛ ਗੱਲਾਂ ਸਨ ਜੀ, ਕੁਛ ਮੁੱਦੇ ਸਨ ਜੀ, ਜੇ ਭਲਾ ਉਹਨਾਂ ਗੱਲਾਂ ਨੂੰ ਉਹ ਸਵੀਕਾਰ ਕਰਦੇ, ਕਿਹੜੀਆਂ ਗੱਲਾਂ ਸਨ? ਉਹ ਮੁੱਦੇ ਵੈਸੇ ਅੱਜ ਵੀ ਉਸੇ ਤਰ੍ਹਾਂ ਖੜੇ ਜੀ ਜੀ, ਤੇ ਦੁਕਾਨ ਟਾਲਿਆ ਜਾ ਸਕਦਾ, ਟਾਲਿਆ ਜਾ ਸਕਦਾ ਸੀ ਬਿਲਕੁਲ। ਓਕੇ ਡਾਕਟਰ ਸਾਹਿਬ, ਤੁਸੀਂ
ਉਸ ਦੌਰਾਨ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਇੱਕ ਬਹੁਤ ਹੀ ਅਣਮਨੁੱਖੀ ਕਾਰਾ ਫੌਜ ਵੱਲੋਂ ਹਮਲਾ ਕੀਤਾ ਗਿਆ, ਜਿਹੜਾ ਕਿ ਕਿਸੇ ਵੱਲੋਂ ਕਿਆਸਿਆ ਵੀ ਨਹੀਂ ਸੀ ਜਾ ਸਕਦਾ। ਤੁਸੀਂ ਉਸ ਦਿਨਾਂ ਦੇ ਅੰਦਰ ਅੰਦਰ ਰਹੇ ਹੋ, ਇੰਨੇ ਵੱਡੇ ਹਮਲੇ 'ਚ ਬਾਹਰ ਹਿੰਦੁਸਤਾਨ ਦੀ ਫੌਜ ਖੜ੍ਹੀ ਹੈ, ਅੰਦਰ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਅਤੇ ਉਹਨਾਂ ਦੇ ਜਰਨੈਲ ਸਾਥੀ, ਕਿਹੋ ਜਿਹਾ ਮੂਡ ਸੀ ਉਹਨਾਂ ਦਾ ਉਸ ਲੜਾਈ ਦੇ ਵਿੱਚ, ਜਾਂ ਕਿਹੋ ਜਿਹਾ ਮਾਹੌਲ ਸੀ? ਦੇਖੋ, ਪਹਿਲੀ ਗੱਲ ਤਾਂ ਇਹ ਆ, ਇਹਨਾਂ ਨੇ ਤੁਹਾਡੇ ਸਵਾਲ ਦਾ ਜਵਾਬ ਇਨਡਾਇਰੈਕਟਲੀ ਦੇ ਦਿੱਤਾ। ਜਨਰਲ ਸਿੰਨੇ ਨੇ ਕਿਹਾ ਵੀ ਇਹ ਬਹੁਤ ਮਹਿੰਗਾ ਪਊਗਾ, ਜੀ ਜੀ ਜੀ, ਲੇਕਿਨ ਫਿਰ ਵੀ ਹੋਇਆ। ਇਹਦਾ ਮਤਲਬ ਇਹ ਆ ਵੀ ਇਹ ਟਾਲਿਆ ਨਹੀਂ ਸੀ ਜਾ ਸਕਦਾ, ਇਹ ਦੁਕਾਨ 'ਤੇ ਜਿਹੜਾ ਇਹ ਅਟੈਕ ਹੈ ਜਿਹੜਾ ਵਾਪਰਨਾ ਹੀ ਸੀ, ਇਹ ਵਾਪਰਨਾ ਹੀ ਸੀ, ਟਾਲਿਆ ਨਹੀਂ ਸੀ ਜਾ ਸਕਦਾ। ਅਤੇ ਮੈਂ ਤਾਂ ਇਹਨੂੰ ਇਸ ਤਰ੍ਹਾਂ ਦੇਖਦਾ ਵੀ ਇੰਦਰਾ ਗਾਂਧੀ ਦਾ ਗਿਆਨੀ ਜੈਲ ਸਿੰਘ ਨੂੰ ਪ੍ਰੈਜ਼ੀਡੈਂਟ ਬਣਾਉਣਾ ਇੱਕ ਸ਼ੁਰੂਆਤ ਸੀ। ਓਕੇ, ਉਹ ਸਿੱਖ ਨੂੰ ਪ੍ਰੈਜ਼ੀਡੈਂਟ ਜਾਂ ਆਰਮ ਫੋਰਸਿਸ ਦਾ ਕਮਾਂਡਰ ਜੀ ਬਣਾ ਕੇ ਉਹ ਅਟੈਕ ਕਰਨਾ ਚਾਹੁੰਦੀ ਸੀ। ਜਿਹੜੀ ਤੁਸੀਂ ਗੱਲ ਕੀਤੀ ਆ ਰਾਸ਼ਟਰਪਤੀ ਦੀ, ਗਿਆਨੀ ਜੈਲ ਸਿੰਘ ਦੀ, ਇੱਕ ਬੜੀ ਵੱਡੀ ਗੱਲ ਇਸ ਗੱਲ 'ਤੇ ਛਿੜੀ ਆ। ਕੁਝ ਲੋਕ ਇਹੋ ਜਿਹੜੇ ਲਗਾਤਾਰ ਇਸ ਗੱਲ ਨੂੰ ਪੀਆਰਸ਼ਿਪ ਕਰਕੇ ਡਿਫੈਂਡ ਕਰ ਰਹੇ ਆ ਕਿ ਗਿਆਨੀ ਜੈਲ ਸਿੰਘ ਦਾ ਮਨ ਬੜਾ ਦੁਖੀ ਹੋਇਆ, ਉਸ ਤਰੀਕੇ ਨਾਲ ਚਾਹੁੰਦੇ ਨਹੀਂ ਸੀ। ਸਵਾਲ ਇਹ ਪੈਦਾ ਹੁੰਦਾ ਕਿ ਜਿਹੜੀਆਂ ਸਾਰੀਆਂ ਫੌਜਾਂ ਦਾ ਮੁਖੀ ਹੁੰਦਾ ਰਾਸ਼ਟਰਪਤੀ ਹੋਣ ਦੇ ਨਾਤੇ, ਔਰ ਉਸ ਤੋਂ ਬਾਅਦ ਚਲੋ ਅੱਜ ਸਾਡੀ ਡਿਬੇਟ ਦਾ ਇਸ਼ੂ ਨਹੀਂ ਹੈ, ਇੱਕ ਦੂਜਾ ਪਾਣਾ ਵਾਪਰਿਆ ਨਵੰਬਰ 1984, ਦੋਨੇ ਵੱਡੇ ਪਾਣੇ ਜਿਹੜੇ ਸਿੱਖਾਂ ਦੇ ਖਿਲਾਫ਼ ਗਏ, ਉਸ ਵੇਲੇ ਜਿਹੜਾ ਹੈਗਾ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਸਨ। ਇਸ ਮੁੱਦੇ 'ਤੇ ਅਸੀਂ ਜਾਣਨਾ ਚਾਹਾਂਗੇ ਕਿ ਤੁਸੀਂ ਕਿਸ ਨਜ਼ਰੀਏ ਤੋਂ ਦੇਖਦੇ ਹੋ। ਉਹਨਾਂ ਨੂੰ ਅੰਗੂਠਾ ਸਾਹਿਬ ਪ੍ਰੈਜ਼ੀਡੈਂਟ ਚਾਹੀਦਾ ਸੀ ਜੀ ਇਹ ਸਾਰੇ ਕੰਮ ਕਰਾਉਣ ਵਾਸਤੇ ਜੀ, ਅੰਗੂਠਾ ਸਾਹਿਬ ਪ੍ਰੈਜ਼ੀਡੈਂਟ ਉਹਨਾਂ ਨੂੰ ਸਿੱਖਾਂ 'ਚੋਂ ਇਹੋ ਜਿਹਾ ਇਹੋ ਹੀ ਮਿਲ ਸਕਦਾ ਸੀ, ਓਕੇ, ਹੋਰ ਨਹੀਂ ਸੀ ਕੋਈ ਮਿਲ ਸਕਦਾ। ਮੇਰਾ ਤਾਂ ਇਹ ਵਰਸ਼ਨ ਹੈ ਕਿ ਜੇ ਕੋਈ ਸਿਆਣਾ ਬੰਦਾ ਪ੍ਰੈਜ਼ੀਡੈਂਟ ਹੁੰਦਾ ਤਾਂ ਦੋਵੇਂ ਰੋਕ ਸਕਦਾ ਸੀ, ਜੀ ਜੀ, ਸਟੈਂਡ ਲੈ ਸਕਦਾ ਸੀ, ਬਹੁਤ ਕੁਛ ਕਰ ਸਕਦਾ ਸੀ। ਓਕੇ, ਲੇਕਿਨ ਉਹ ਪਤਾ ਸੀ ਉਹਨੂੰ, ਉਹ ਤਾਂ ਝਾੜੂ ਗੁਰਦਾਰ ਸੀ, ਉਹਦਾ ਉਹਦੇ ਬਿਆਨ ਵੀ ਆਉਂਦੇ ਨੇ ਮੈਂ ਤਾਂ ਝਾੜੂ ਗੁਰਦਾਰ ਹਾਂ, ਇਸ ਵਾਸਤੇ ਉਹਨਾਂ ਨੂੰ ਜਾਣ ਕੇ ਬਣਾਇਆ ਸੀ। ਇਹ ਮੋਤੀ ਲਾਲ ਅਤੇ ਨਹਿਰੂ ਲਾਲ, ਨਹਿਰੂ ਤੋਂ ਸ਼ੁਰੂ ਹੋਇਆ ਸੀ, ਜਵਾਹਰ ਲਾਲ ਨਹਿਰੂ ਤੋਂ, ਵੀ ਸਿੱਖਾਂ ਨੂੰ ਸਬਕ ਸਿਖਾਉਣਾ, ਸਬਕ ਹੀ ਨਹੀਂ ਸਿਖਾਉਣਾ ਬਲਕਿ ਇਹਨਾਂ ਦੇ ਵਿੱਚ ਜਿਹੜੀ ਉਹ ਥੀਓਪੋਲੀਟੀਕਲ ਸਟੇਟਸ ਵਾਲੀ ਜਿਹੜੀ ਗੱਲ ਹੈ ਨਾ ਦਰਬਾਰ ਸਾਹਿਬ ਵਿੱਚ, ਉਸ ਨੂੰ ਖਤਮ ਕਰਨਾ ਹੈ। ਓਕੇ, ਸਰਦਾਰ ਕਪੂਰ ਸਿੰਘ ਉਹਨਾਂ ਨੇ ਜਿਹੜਾ ਆਰਟੀਕਲ ਥੀਓਪੋਲੀਟੀਕਲ ਸਟੇਟਸ, ਉਹ ਗੋਲਡਨ ਟੈਂਪਲ ਜਾਂ ਰਾਜ ਕਰੇਗਾ ਖਾਲਸਾ ਪੈਂਫਲੇਟ ਲਿਖੇ ਨੇ, ਉਹ ਬੜੇ ਉਹਨਾਂ ਤੋਂ ਦੁਖੀ ਸਨ ਵੀ ਇਸ ਚੀਜ਼ ਨੂੰ ਖਤਮ ਕਿਸ ਤਰ੍ਹਾਂ ਕੀਤਾ ਜਾਏ, ਉਹਨੂੰ ਖਤਮ ਕਰਨ ਵਾਸਤੇ ਉਹਨਾਂ ਦਾ ਦਰਬਾਰ ਸਾਹਿਬ ਨਿਸ਼ਾਨਾ। ਗਿਣ ਮਿਥ ਕੇ ਕਰਮਜੀਤ ਜੀ, ਤੁਸੀਂ ਕੀ ਕਹੋਗੇ ਕਿ ਵੀ ਗਿਣ ਮਿਥ ਕੇ ਸਾਰਾ ਕੁਝ ਹੋਇਆ ਜਿਹੜੀ ਜਗਤਾਰ ਜੀ ਵਿੱਚ ਹੀ? ਹਾਂ, ਗਿਆਨੀ ਜੈਲ ਸਿੰਘ ਜਿਹੜੇ ਉਸ ਵੇਲੇ ਰਾਸ਼ਟਰਪਤੀ ਸਨ ਜੀ ਜੀ, ਮੈਂ ਦਰਬਾਰ ਸਾਹਿਬ ਦੇ ਸਾਕੇ ਤੋਂ ਥੋੜ੍ਹੇ ਕੁ ਦਿਨ ਪਿੱਛੋਂ ਉਹਨਾਂ ਨੂੰ ਰਾਸ਼ਟਰਪਤੀ ਭਵਨ ਮਿਲਿਆ ਸੀ। ਓਕੇ, ਔਰ ਕੁਦਰਤੀ ਮਤਲਬ ਇਸ ਤਰ੍ਹਾਂ ਹੋਇਆ ਕਿ ਜਦੋਂ ਮੈਂ ਉਹਨਾਂ ਨੂੰ ਮਿਲਣ ਗਿਆ, ਉਹ ਆਪਣੇ ਦਫ਼ਤਰ 'ਚੋਂ ਬਾਹਰ ਆ ਗਏ, ਉਹ ਗਾਰਡਨ ਦੇ ਵਿੱਚ ਆ ਗਏ, ਔਰ ਮੈਨੂੰ ਉਹਨਾਂ ਨੇ ਇਹ ਗੱਲ ਕਹੀ, ਮੈਨੂੰ ਅਜੇ ਤੱਕ ਯਾਦ ਹੈ ਕਿ ਮੇਰੇ ਕਮਰੇ ਦੀ ਬਗਿੰਗ ਹੁੰਦੀ ਹੈ, ਬਗ ਹੁੰਦਾ ਮੇਰਾ ਕਮਰਾ, ਅਤੇ ਇਸ ਕਰਕੇ ਮੈਂ ਬਾਹਰ ਆਇਆ ਹਾਂ। ਮੈਂ ਉਸ ਵੇਲੇ ਵੇਖਿਆ ਸੀ ਕਿ ਉੱਥੇ ਜਿਹੜੇ ਪਹਿਰੇਦਾਰ ਵੀ ਸੀ, ਉਹ ਵੀ ਬੜੀਆਂ ਅਜੀਬ ਜਿਹੀਆਂ ਨਜ਼ਰਾਂ ਦੇ ਨਾਲ ਵੇਖ ਰਹੇ ਸਨ, ਔਰ ਮੈਂ ਜਿਸ ਤਰ੍ਹਾਂ ਰਾਸ਼ਟਰਪਤੀ ਦੀ ਉਦੋਂ ਇੰਟਰਵਿਊ ਲਈ, ਉਹਦੇ ਵਿੱਚ ਉਹ ਬਹੁਤ ਦਰਬਾਰ ਸਾਹਿਬ ਦੇ ਸਾਕੇ ਤੋਂ ਜਿਵੇਂ ਉਹਨਾਂ ਨੇ ਮੈਨੂੰ ਗੱਲਾਂ ਦੱਸੀਆਂ, ਦੁਖੀ, ਉਹਨਾਂ ਨੇ ਕੁਛ ਇਹੋ ਜਿਹੇ ਸ਼ਬਦ ਵੀ ਵਰਤੇ ਜਿਹੜੇ ਮੈਂ ਇੱਥੇ ਕਹਿ ਵੀ ਨਹੀਂ ਸਕਦਾ, ਜਿਹੜੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਬਾਰੇ ਵਰਤੇ। ਓਕੇ, ਤਾਂ ਉਹ ਅੰਦਰੋਂ ਕਿਸੇ ਲੈਵਲ ਦੇ ਉੱਤੇ ਦੁੱਖ ਹੀ ਮਹਿਸੂਸ ਕਰ। ਪਰ ਇੱਕ ਗੱਲ ਜ਼ਰੂਰ ਹੈ ਕਰਮਜੀਤ ਜੀ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹਾਂ, ਦੁਖੀ ਸਨ ਬਹੁਤ ਜ਼ਿਆਦਾ, ਇੰਨਾ ਵੱਡਾ ਨੁਕਸਾਨ ਹੋ ਗਿਆ ਜਿਹੜਾ ਹੈਗਾ, ਪਰ ਉਹਨਾਂ ਨੇ ਜਿਹੜਾ ਕੋਈ ਪ੍ਰੈਕਟੀਕਲ ਸਟੈਪ ਲੈਣਾ ਚਾਹੀਦਾ ਸੀ ਉਹ ਨਹੀਂ ਕਿਤੇ ਨਜ਼ਰ ਆਇਆ, ਸਿਰਫ ਉਹ ਹਮਦਰਦੀ ਤੱਕ ਹੀ ਸੀਮਤ ਰਹੇ ਜਿਹੜਾ। ਇਸ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਸੀ ਲੈਣਾ, ਉਹਨਾਂ ਨੇ ਬਣਾਈ ਇਸੇ ਕਰਕੇ ਸੀ, ਉਹਨਾਂ ਨੂੰ ਪਤਾ ਸੀ ਵੀ ਪ੍ਰੈਕਟੀਕਲ ਲੈ ਹੀ ਨਹੀਂ ਸਕਦਾ ਕੁਛ। ਜੀ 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 ਸਰ, ਕਰਮਜੀਤ ਸਿੰਘ ਜੀ, ਇਸ ਸਾਰੇ ਜਿਹੜਾ ਪਹਿਲੂ ਦਾ ਇੱਕ ਬਹੁਤ ਵੱਡਾ ਇੱਕ ਐਂਗਲ ਇਹ ਵੀ ਹੈ, ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿ ਫੌਜ ਨੇ ਹਮਲਾ ਕੀਤਾ, ਦਲੇਰਾਂ ਢੰਗ ਦੇ ਨਾਲ ਅੰਦਰੋਂ ਜਿਹੜੀ ਲੜਾਈ ਲੜੀ ਗਈ,
ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਜਿਹੜਾ ਰੂਪ ਹੈ ਜਾਂ ਉਹਨਾਂ ਬਾਰੇ ਜਿਹੜੀ ਗੱਲਬਾਤ ਹੈਗੀ ਹੈ ਉਹ ਜ਼ਿਆਦਾਤਰ ਇੱਕ ਪੱਖ ਹੀ ਉੱਭਰਦਾ ਰਿਹਾ, ਕੋਈ ਬਹੁਤੇ ਪੱਖ ਜਿਹੜੇ ਹੈਗੇ ਆ ਜਾਂ ਉਹਨਾਂ ਦੇ ਡਿਫਰੈਂਟ ਜਿਹੜੇ ਹੈਗੇ ਆ ਅਲੱਗ ਅਲੱਗ ਜਿਹੜੇ ਰੂਪ ਹੈ ਉਹ ਕੋਈ ਬਹੁਤ ਜ਼ਿਆਦਾ ਸਾਹਮਣੇ ਕਦੇ ਆਏ ਨਹੀਂ, ਕੀ ਵਜ੍ਹਾ ਹੈਗੀ ਹੈ ਇਹਦੇ ਬਾਰੇ ਚਰਚਾ ਨਹੀਂ ਕਦੇ ਹੋਈ? ਦੇਖੋ ਇੱਕੋ ਪੱਖੇ ਪਾਰਿਆ ਜਾਂਦਾ। ਜਗਤਾਰੀ ਤੁਸੀਂ ਬਿਲਕੁਲ ਠੀਕ ਕਹਿੰਦੇ ਹੋ, ਮੈਂ ਮਹਿਸੂਸ ਕਰਦਾ ਕਿ ਸੰਤ ਜਰਨੈਲ ਸਿੰਘ ਦੀ ਜਿਹੜੀ ਸ਼ਖਸੀਅਤ ਹੈ ਜੀ ਉਹਦੀਆਂ ਜਿਹੜੀਆਂ ਡਿਫਰੈਂਟ ਲੇਅਰਸ ਨੇ, ਵਿਜ਼ੀਬਲ ਨੇ, ਇਨਵਿਜ਼ੀਬਲ ਲੇਅਰਸ ਜਿਹੜੀਆਂ ਨੇ, ਉਹਨਾਂ ਦੇ ਬਾਰੇ ਅਜੇ ਤੱਕ ਮਤਲਬ ਪੂਰੀ ਤਰ੍ਹਾਂ ਕੋਈ ਐਕਸਪਲੇਨ ਨਹੀਂ ਕਰ ਸਕਿਆ, ਬਿਆਨ ਨਹੀਂ ਕਰ ਸਕਿਆ। ਮੈਂ ਸੰਤਾਂ ਦੇ ਨਾਲ ਜਿਹੜੀਆਂ 4-5 ਵਾਰੀ ਇੰਟਰਵਿਊ ਕੀਤੀਆਂ, ਮੈਨੂੰ ਇਹ ਲੱਗਦਾ ਕਿ ਉਹ ਘਟਨਾਵਾਂ ਨੂੰ ਮਹਿਸੂਸ ਕਰਦਾ ਸੀ। ਔਰ ਇੱਕ ਮੇਰੇ ਨਾਲ ਇੱਕ ਜਰਨਲਿਸਟ ਵੀ, ਫੋਰਨ ਦਾ ਜਰਨਲਿਸਟ ਵੀ ਸੀ, ਉਹਨੇ ਵੀ ਇਹ ਕਿਹਾ ਸੀ ਕਿ ਉਹਨੇ ਡਿਫਰੈਂਸ ਦੱਸਿਆ ਸੰਤ ਹਰਚੰਦ ਸਿੰਘ ਲੌਂਗੋਵਾਲ ਅਤੇ ਜਰਨੈਲ ਸਿੰਘ ਦੇ। ਓਕੇ, ਉਹ ਕਹਿੰਦੇ ਸੰਤ ਹਰਚੰਦ ਸਿੰਘ ਲੌਂਗੋਵਾਲ ਹੀ ਨੋਜ਼ ਦਾ ਪ੍ਰੋਬਲਮ, ਵਾਈਲ ਸੰਤ ਜਰਨੈਲ ਸਿੰਘ ਫੀਲਸ ਦਾ ਪ੍ਰੋਬਲਮ। ਜਿਹੜਾ ਘਟਨਾਵਾਂ ਨੂੰ ਮਹਿਸੂਸ ਕਰਦਾ ਹੋਵੇ ਉਹਦੇ ਤੋਂ ਮਤਲਬ ਨੈਚੁਰਲੀ ਉਹ ਦਿਲੋਂ ਕੋਈ ਗੱਲ ਕਰਦੇ ਸਨ। ਮੈਨੂੰ ਇੰਝ ਲੱਗਦਾ ਕਿ ਉਹਨਾਂ ਦੀ ਸ਼ਖਸੀਅਤ ਦੇ ਜਿਹੜੇ ਡਿਫਰੈਂਟ ਆਸਪੈਕਟ ਨੇ ਨਾ ਉਹ ਅਜੇ ਤੱਕ ਮਤਲਬ ਕੌਮ ਦੇ ਸਾਹਮਣੇ ਨਹੀਂ ਆਏ ਔਰ ਕਿਸੇ ਨੇ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ ਜੀ। ਅਤੇ ਜਿਸ ਤਰ੍ਹਾਂ ਮਤਲਬ ਉਸ ਜਿਵੇਂ ਹੁਣ ਡਾਕਟਰ ਸਾਹਿਬ ਤਾਂ ਚਲੋ ਉਸ 6 ਤਰੀਕ ਨੂੰ, 5 ਨੂੰ, 4 ਨੂੰ ਵਿੱਚ ਸਨ ਜੀ ਜੀ ਅੱਖੀ ਦੇਖਿਆ, ਜਿੱਦਾਂ ਏਡੀ ਵੱਡੀ ਲੜਾਈ ਜਿਹੜੀ ਮਤਲਬ ਲੜੀ, ਆਮ ਤੌਰ 'ਤੇ ਕਿਹਾ ਜਾਂਦਾ ਕਿ ਨਾਂ ਵਿੱਚ ਕੀ ਪਿਆ। ਹੁਣ ਵੇਖੋ ਉਸ ਬੰਦੇ ਦਾ ਨਾਂ ਸੰਤ ਜਰਨੈਲ ਸਿੰਘ, ਸੰਤ ਮਤਲਬ ਇੱਕ ਨਿਮਰਤਾ ਦਾ ਪ੍ਰਤੀਕ, ਜਰਨੈਲ ਉਹਨੇ ਅਗਵਾਈ ਕੀਤੀ, ਸਿੰਘ ਦਲੇਰੀ ਦਾ ਪ੍ਰਤੀ, ਇਹ ਤਿੰਨੇ ਗੁਣ ਜਿਹੜੇ ਸੀ ਉਸ ਵਿੱਚ ਇੱਕ ਅਜੀਬ ਤਰ੍ਹਾਂ ਦਾ ਇੱਕ ਸੰਗਮ ਮੇਲ ਸੀ। ਓਕੇ ਕਰਮ ਜੀ, ਡਾਕਟਰ ਸਾਹਿਬ ਅਸੀਂ ਥੋੜ੍ਹੀ ਦੇਰ ਬਾਅਦ ਜਿਹੜਾ ਹੈਗਾ ਫਿਰ ਇਸ ਮੁੱਦੇ ਦੇ ਉੱਤੇ ਆਉਂਦੇ ਹਾਂ। ਮੈਂ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਜਾਣਨਾ ਚਾਹੁੰਦਾ ਕਿ ਤੁਹਾਡਾ ਕੀ ਐਕਸਪੀਰੀਅੰਸ ਰਿਹਾ? ਦੇਖੋ ਹੋਮਰ ਬਹੁਤ ਵੱਡਾ ਰਾਈਟਰ ਹੋਇਆ, ਉਹਨੇ ਇੱਕ ਐਪਿਕ ਲਿਖਿਆ ਇਲੀਅਡ ਜੀ, ਅਤੇ ਜਦੋਂ ਐਪਿਕ ਦਾ ਆਪਾਂ ਕੋਈ ਦੇਖਦੇ ਹਾਂ ਨਾ, ਇਹ ਇੱਕ ਐਪਿਕ ਵਾਰ ਸੀ ਜਿਹਨੂੰ ਮਹਾਂਕਾਵਿ ਕਹਿੰਦੇ ਹਾਂ, ਮਹਾਂਕਾਵਿ ਦਾ ਇੱਕ ਯੁੱਧ ਸੀ ਜਿਹਦਾ ਨਾਇਕ ਸੰਤ ਜਰਨੈਲ ਸਿੰਘ ਸੀ। ਅਤੇ ਜਿਹੜਾ ਨਾਇਕ ਹੁੰਦਾ, ਮਹਾਨਾਇਕ ਹੁੰਦਾ ਜਿਹੜਾ ਐਪਿਕ ਦਾ ਜਾਂ ਮਹਾਂਕਾਵਿ ਦਾ, ਉਹਦੀ ਸਭ ਤੋਂ ਵੱਡੀ ਜਿਹੜੀ ਗੁਣ ਹੈ ਇਹ ਹੁੰਦਾ ਹੈ ਰੈਡੀਨੈਸ ਟੂ ਡੈਥ, ਜਿਹੜਾ ਹਰ ਮੂਮੈਂਟ 'ਤੇ ਮਰਨ ਵਾਸਤੇ ਤਿਆਰ ਹੋਵੇ ਉਹ ਮਹਾਂਕਾਵਿ ਬਣ ਸਕਦਾ, ਕੁਰਬਾਨੀ ਲਈ ਤਿਆਰ। ਹਾਂ, ਉਹ ਮਹਾਨਾਇਕ ਉਹ ਬਣ ਸਕਦਾ ਜੀ ਜੀ। ਉਹ ਇੱਕ ਮਹਾਨਾਇਕ ਸੀ, ਉਹ ਇੱਕ ਜਿਹੜੀ ਲੜਾਈ ਹੈ ਉਹ ਐਪਿਕ ਵਾਰ ਸੀ। ਓਕੇ, ਉਹਨਾਂ 'ਚ ਉਹੀ ਖੂਬੀਆਂ ਸਨ ਜਿਹੜੀਆਂ ਮਹਾਨ, ਬਿਲਕੁਲ ਇਸ ਮੁੱਦੇ 'ਤੇ ਆਉਂਦੇ ਸੀ ਆਪਣੇ ਮਹਿਮਾਨਾਂ ਦੇ ਨਾਲ। ਆਪਰੇਸ਼ਨ ਨੀਲਾ ਤਾਰਾ 6 ਜੂਨ ਇਸ ਦੁਕਾਨ ਦਾ ਸਿਖਰ ਇਸ ਮੁੱਦੇ 'ਤੇ ਚਰਚਾ ਕਰ ਰਹੇ ਹਾਂ। ਵਕਤ ਹੈ ਕਿ ਛੋਟੀ ਜਿਹੀ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਇਹਨਾਂ ਸਵਾਲਾਂ 'ਤੇ ਆਪਾਂ ਮੁੜ ਆਪਣੇ ਮਹਿਮਾਨਾਂ ਕੋਲ ਹਾਜ਼ਰ ਹੁੰਦੇ ਹਾਂ। ਗਲੋਬਲ ਪੰਜਾਬ ਟੀਵੀ ਦੇ ਦਰਸ਼ਕਾਂ ਦਾ ਮੁੜ ਇੱਕ ਵਾਰ ਸਵਾਗਤ ਹੈ। ਸਰ ਕਰਮਜੀਤ ਸਿੰਘ, ਬ੍ਰੇਕ ਤੋਂ ਪਹਿਲਾਂ ਜਿੱਦਾਂ ਆਪਾਂ ਗੱਲ ਕਰ ਰਹੇ ਸਨ ਤਾਂ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਵੱਖ ਵੱਖ ਰੂਪ ਬਾਰੇ, ਮੈਂ ਗੱਲ ਸਪੈਸੀਫਿਕ ਤੁਹਾਡੇ ਨਾਲ ਇਹਦੇ 'ਤੇ ਕਰਨਾ ਚਾਹਾਂਗਾ ਕਿ ਉਸ ਦੌਰ ਦੀ ਜਿਹੜੀ ਮੂਵਮੈਂਟ ਸੀ ਉਹਨੂੰ ਸਿਖਰ 'ਤੇ ਲੈ ਗਏ, ਨਾ ਸਿਰਫ ਸਿਖਰ 'ਤੇ ਲੈ ਕੇ ਗਏ, ਉਹ ਆਪ ਟਕਰਾਏ। ਕੁਛ ਲੋਕ ਸਿਰਫ ਸਿਧਾਂਤ ਪੇਸ਼ ਕਰਦੇ ਆ, ਉਸ ਨੇ ਜਿਹੜਾ ਹੈਗਾ ਪ੍ਰੈਕਟੀਕਲ ਤੌਰ 'ਤੇ ਵੀ ਆਪਣੇ ਪਿੰਡੇ 'ਤੇ ਸਾਰਾ ਕੁਛ ਹੰਢਾ ਕੇ ਦੁਨੀਆ ਨੂੰ ਦੱਸਿਆ ਕਿ ਕਿਸ ਦੌਰ 'ਚੋਂ ਵਿਚਰੇ ਆ ਉਹ, ਕਿਸ ਸੋਚ ਦੇ ਮਾਲਕ ਸਨ। ਪਰ ਸਵਾਲ ਇਹ ਪੈਦਾ ਹੁੰਦਾ ਕਿ ਉਸ ਤੋਂ ਬਾਅਦ ਜਿਹੜੀ ਉਹ ਮੂਵਮੈਂਟ ਸੀ ਉਹਦੇ 'ਚ ਐਡਾ ਵੱਡਾ ਖਲਾਅ ਪੈਦਾ ਹੋਇਆ, ਜਿਹੜੀ ਮੂਵਮੈਂਟ ਇੰਨੀ ਸਿਖਰ 'ਤੇ ਪਹੁੰਚੀ ਜਿਹਨੂੰ ਜਿਹੜੀ ਕਿ ਦਬਾਉਣ ਦੇ ਲਈ ਫੌਜ ਨੂੰ, ਟੈਂਕਾਂ ਨੂੰ ਆਉਣਾ ਪਿਆ, ਉਹ ਇੰਨਾ ਵੱਡਾ ਖਲਾਅ ਬਾਅਦ 'ਚ ਕਿਉਂ ਪੈਦਾ ਹੋਇਆ? ਦੇਖੋ ਜਗਤਾਰ, ਮੈਂ ਕਈ ਵਾਰੀ ਮਤਲਬ ਇਹ ਗੱਲ ਮੇਰੇ ਅੰਦਰ ਵੀ ਆਉਂਦੀ ਹੈ, ਵਿਚਾਰ ਆਉਂਦਾ ਹੈ ਜੀ ਕਿ ਆਖਿਰਕਾਰ ਐਡਾ ਵੱਡਾ ਜਿਹੜਾ ਰਾਜਨੀਤਿਕ ਖਲਾਅ ਹੈ ਉਹ ਜਿਹੜਾ ਪੈਦਾ ਹੋਇਆ, ਮੈਂ ਹੁਣ ਵੀ ਮਹਿਸੂਸ ਕਰਦਾ ਕਿ ਜਿਹੜੀ ਕੁਰਬਾਨੀ ਉੱਥੇ ਸਿੰਘਾਂ ਨੇ ਦਿੱਤੀ ਜੀ ਜੀ,
ਔਰ ਜਿਸ ਤਰ੍ਹਾਂ ਸੰਤ ਜਰਨੈਲ ਸਿੰਘ ਨੇ ਉਹ ਸਾਰੀ ਜੱਦੋਜਹਿਦ ਦੀ ਅਗਵਾਈ ਕੀਤੀ ਔਰ ਜਿਸ ਤਰ੍ਹਾਂ ਜਿਵੇਂ ਤੁਸੀਂ ਕਹਿੰਦੇ ਹੋ ਕਿ ਉਹ ਮੂਵਮੈਂਟ ਨੂੰ ਸਿਖਰ 'ਤੇ ਲੈ ਗਏ ਜੀ, ਉਸ ਦਾ ਪੋਲੀਟੀਕਲ ਟ੍ਰਾਂਸਲੇਸ਼ਨ ਨਹੀਂ ਹੋਇਆ, ਉਸ ਦਾ ਰਾਜਨੀਤਿਕ ਤਰਜਮਾ ਨਹੀਂ ਹੋਇਆ ਜੀ ਜੀ। ਔਰ ਇਹ ਇੱਕ ਬਹੁਤ ਵੱਡਾ ਦੁਖਾਂਤ ਇਹ ਹੈ ਕਿ ਲੀਡਰਸ਼ਿਪ ਉਹ ਆ ਗਈ ਜਿਹੜੀ ਬਿਲਕੁਲ ਪੁਰਾਣੀ ਲੀਡਰਸ਼ਿਪ ਸੀਗੀ ਔਰ ਜਿਨ੍ਹਾਂ ਦਾ ਰੋਲ ਜਿਹੜਾ ਸੀ ਨੈਗੇਟਿਵ ਸੀ ਜੀ, ਨੈਗੇਟਿਵ ਰਿਹਾ ਸੀ ਔਰ ਅੱਜ ਵੀ ਉਸ ਲੀਡਰਸ਼ਿਪ ਦਾ ਰੋਲ ਨੈਗੇਟਿਵ ਹੈ। ਮੰਜ਼ਲ ਉਹਨੇ ਮਿਲੀ ਜੋ ਸ਼ਰੀਕੇ ਸਫ਼ਰ ਨਾ ਥੇ, ਜਿਹੜੇ ਸਫ਼ਰ ਵਿੱਚ ਸ਼ਰੀਕ ਹੀ ਨਹੀਂ ਹੋਏ, ਮੰਜ਼ਲ ਹੀ ਉਹ ਮੰਜ਼ਲ ਉਹ ਲੈ ਗਏ ਨੇ ਉਹ ਸਾਰੀਆਂ ਲੀਡਰਸ਼ਿਪ। ਔਰ ਇਹਦੇ ਵਿੱਚ ਮੈਂ ਸਮਝਦਾ ਜਿਵੇਂ ਤੁਸੀਂ ਸੰਘਰਸ਼ੀ ਲੀਡਰਸ਼ਿਪ ਦੀ ਗੱਲ ਕੀਤੀ ਹੈ, ਸੰਘਰਸ਼ੀ ਲੀਡਰਸ਼ਿਪ ਕੋਲ ਵੀ ਉਹ ਵੱਡੀ ਯੋਗਤਾ, ਉਹ ਵੱਡੀ ਲਿਆਕਤ, ਉਹ ਵੱਡੇ ਆਈਡੀਆਜ਼ ਦੇ ਨਾਲ ਉਹ ਵੀ ਲੈਸ ਨਹੀਂ ਹੈਗੇ। ਅਤੇ ਇਹ ਵੀ ਕਾਰਨ ਹੈ ਕਿ ਖਲਾਅ ਜਿਹੜਾ ਉਹਨਾਂ ਕਰਕੇ ਵੀ ਹੈਗਾ। ਔਰ ਇੱਕ ਖਲਾਅ ਜਿਹੜਾ ਜਗਤਾਰ ਜੀ ਮੈਂ ਕਹਿਣਾ ਚਾਹੁੰਦਾ ਕਿ ਧਾਰਮਿਕ ਲੀਡਰਸ਼ਿਪ ਦਾ ਵੀ ਬਹੁਤ ਵੱਡਾ ਖਲਾਅ ਹੈ। ਓਕੇ, ਧਾਰਮਿਕ ਲੀਡਰਸ਼ਿਪ ਜਿਹੜੀ ਹੈ ਉਹ ਸਿੱਖੀ ਦਾ ਨਿਰਮਲ ਸਰੂਪ ਜਿਹੜਾ ਉਹ ਸਾਹਮਣੇ ਨਹੀਂ ਲਿਆ ਸਕਦੀ, ਉਹ ਵਾਰ ਨਹੀਂ ਸਕੀ। ਡਾਕਟਰ ਸਾਹਿਬ ਤੁਸੀਂ ਕਿੱਦਾਂ ਦੇਖਦੇ ਹੋ ਕਿ ਐਡੀ ਵੱਡੀ ਮੂਵਮੈਂਟ, ਆਪਾਂ ਗੱਲ ਕਰਦੇ ਜਿੱਦਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਇਹ ਕੁਰਬਾਨੀ, ਉੱਥੇ ਤਾਂ ਕੁਰਬਾਨੀਆਂ ਦੀ ਅਣਗਿਣਤ ਲਾਈਨ ਹੈ, ਇੰਨੀਆਂ ਕੁਰਬਾਨੀਆਂ ਹੋਣ ਦੇ ਬਾਵਜੂਦ ਵੀ ਜਿਹੜੀ ਮੂਵਮੈਂਟ ਸੀ ਉਹ ਜਿਹੜੀ ਹੈਗੀ ਡਾਊਨ ਕਿਉਂ ਚਲੀ ਗਈ, ਜਾਂ ਇੱਕ ਕਲੈਕਟਿਵ ਲੀਡਰਸ਼ਿਪ ਜਿਹੜੀ ਉੱਭਰਨੀ ਚਾਹੀਦੀ ਸੀ ਉਹ ਕਿਉਂ ਨਹੀਂ ਉੱਭਰ ਸਕੀ? ਦੇਖੋ, ਜਿੱਥੋਂ ਤੱਕ ਪੋਲੀਟੀਕਲ ਲੀਡਰਸ਼ਿਪ ਦਾ ਸਵਾਲ ਹੈ, ਮੈਂ ਸਾਰੀ ਮੂਵਮੈਂਟ ਦੇਖੀ ਹੈ ਵਿੱਚ ਵਿਚਰਿਆਂ ਜੀ 82 ਤੋਂ ਲੈ ਕੇ ਜੀ। ਪੋਲੀਟੀਕਲੀ ਕੰਪੀਟੈਂਟ ਇੱਕੋ ਹੀ ਬੰਦਾ ਸੀ ਇਹਨਾਂ 'ਚ, ਹਰਮਿੰਦਰ ਸਿੰਘ ਸੰਧੂ, ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਜਨਰਲ ਸੈਕਟਰੀ। ਓਕੇ, ਜਿਹੜੇ ਇਹਨੂੰ ਜੋਧਪੁਰ ਜੇਲ੍ਹ ਤੋਂ 1988 'ਚ 13 ਦਸੰਬਰ ਨੂੰ ਚਿੱਠੀ ਲਿਖੀ ਰਾਜੀਵ ਗਾਂਧੀ ਦੇ ਨਾਲ, ਉਹ ਚਿੱਠੀ ਜੇ ਪੜ੍ਹੀਏ ਤਾਂ ਆਪਾਂ ਨੂੰ ਪਤਾ ਲੱਗਦਾ ਵੀ ਉਹ ਮੁੰਡਾ ਕਿੰਨਾ ਲਾਇਕ ਸੀ। ਉਹਨੇ ਮਤਲਬ ਐਟ ਦੀ ਆਊਟਸੈਟ ਹੀ ਉਹਨੇ ਇਹ ਕਿਹਾ ਵੀ ਜੇ ਅੱਜ ਰਵਿੰਦਰਨਾਥ ਟੈਗੋਰ ਜਿਉਂਦਾ ਹੁੰਦਾ ਤਾਂ ਉਹਨੇ ਕਹਿਣਾ ਸੀ 20th ਸੈਂਚਰੀ ਦਾ ਸਭ ਤੋਂ ਬਾਰਬੇਰਿਕ ਆਦਮੀ ਹੈ ਜਿਹੜਾ ਉਹ ਰਾਜੀਵ ਗਾਂਧੀ। ਇੱਥੋਂ ਤੱਕ ਉਹਨੇ ਉਸ ਚਿੱਠੀ ਦੇ ਵਿੱਚ ਲਿਖਿਆ, ਉਸੇ ਕਰਕੇ ਹੀ ਉਹਨੂੰ ਆਪਦੀ ਜਾਨ ਗੁਆਉਣੀ ਪਈ। ਤਾਂ ਮੇਰਾ ਮਤਲਬ ਇਹ ਹੈ ਕਿ ਪੋਲੀਟੀਕਲ ਸੂਝਬੂਝ ਵਾਲਾ ਬੰਦੇ ਬਹੁਤ ਘੱਟ ਸੀ। ਸਹਿਕਰਮੀ ਜੀ, ਜਦੋਂ ਆਪਾਂ ਪੋਲੀਟੀਕਲ ਲੀਡਰਸ਼ਿਪ ਦੀ ਗੱਲ ਕਰਦੇ ਹਾਂ, ਜਿੱਦਾਂ ਡਾਕਟਰ ਸਾਹਿਬ ਕਹਿ ਰਹੇ ਆ, ਇੱਕ ਬਹੁਤ ਵੱਡੀ ਘਟਨਾ ਜਿਹੜੀ ਵਾਪਰੀ ਉਹ ਸੀ ਕਿ ਜਦੋਂ ਇਹ ਸਾਰੀ ਮੂਵਮੈਂਟ ਦੇ ਦੌਰ ਦੇ ਬਾਅਦ ਕੇਂਦਰ ਸਰਕਾਰ ਨੇ ਸਾਰਾ ਸੋਚ ਸਮਝ ਕੇ ਇੱਕ ਇਲੈਕਸ਼ਨ ਡਿਕਲੇਅਰ ਕੀਤੀ ਪੰਜਾਬ ਦੇ ਵਿੱਚ 1991। ਉਸ ਇਲੈਕਸ਼ਨ ਦਾ ਸਾਰੀਆਂ ਧਿਰਾਂ ਨੇ, ਖਾਸ ਤੌਰ 'ਤੇ ਜਿਹੜਾ ਮਿਲੀਟੈਂਟ ਗਰੁੱਪ ਸੀ ਉਹਨਾਂ ਨੇ ਵੀ ਬਾਈਕਾਟ ਕੀਤਾ। ਰਵਾਇਤੀ ਲੀਡਰਸ਼ਿਪ ਨੇ ਤਾਂ ਕੀਤਾ ਹੀ ਕੀਤਾ, ਮਿਲੀਟੈਂਟ ਜਿਹੜੀ ਤੁਸੀਂ ਰਵਾਇਤੀ ਲੀਡਰਸ਼ਿਪ ਦੀ ਗੱਲ ਕਰਦੇ ਹੋ ਕਿ ਵੀ ਉਹ ਅੱਗੇ ਆ ਗਈ, ਉਸ ਮੌਕੇ 'ਤੇ ਰਵਾਇਤੀ ਲੀਡਰਸ਼ਿਪ ਨੇ ਵੀ ਉਹੀ ਗੱਲ ਕੀਤੀ ਔਰ ਮਿਲੀਟੈਂਟ ਲੀਡਰਸ਼ਿਪ ਨੇ ਵੀ ਉਹੀ ਗੱਲ ਕੀਤੀ। ਕੋਈ ਲੱਗਦਾ ਨਹੀਂ ਸੀ ਕਿ ਉਹ ਬਜਰ ਗਲਤੀ ਸੀ, ਉਸ ਵੇਲੇ ਲੋਕ ਇੱਕ ਲੀਡਰਸ਼ਿਪ ਚਾਹੁੰਦੇ ਸੀ ਅਤੇ ਅਸੀਂ ਕਿਹਾ ਕਿ ਵੀ ਨਹੀਂ, ਅਸੀਂ ਇਸ ਸਟੇਜ 'ਚ ਆਉਣ ਨੂੰ ਤਿਆਰ ਨਹੀਂ ਹੈ। ਜੀ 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 ਜਗਤਾਰ ਜੀ, ਫਿਰ ਇਹ ਸਵਾਲ ਵੀ ਬਹੁਤ ਹੀ ਕੰਪਲੈਕਸ ਗੁੰਝਲਦਾਰ ਹੈਗਾ ਜੀ। ਜਿੰਨਾ ਕੁ ਮੈਨੂੰ ਉਸ ਦੌਰ ਦੇ ਵਿੱਚ ਮਿਲੀਟੈਂਟ ਲੀਡਰਸ਼ਿਪ ਦੇ ਨਾਲ ਗੱਲਬਾਤ ਕਰਨ ਦੇ ਮੌਕਾ ਮਿਲਿਆ, ਉਹਦੇ ਵਿੱਚ ਇਹ ਸਵਾਲ ਜਿਹੜਾ ਸੀ ਬੜਾ ਸੀਰੀਅਸਲੀ ਵਿਚਾਰਿਆ ਗਿਆ ਸੀਗਾ। ਇਹੋ ਜਿਹੀ ਗੱਲ ਨਹੀਂ ਹੈਗੀ, ਕਿਉਂਕਿ ਦੁਨੀਆ ਭਰ ਵਿੱਚ ਜਿੰਨੀਆਂ ਵੀ ਆਰਮਡ ਸਟਰਗਲ ਚੱਲਦੀਆਂ ਨੇ, ਹਥਿਆਰਬੰਦ ਲਹਿਰਾਂ, ਜਿਵੇਂ ਹੁਣ ਆਪਣੇ ਸਾਹਮਣੇ ਜੰਮੂ ਕਸ਼ਮੀਰ ਦੀ ਹੈ, ਉਹਦੇ ਵਿੱਚ ਉਹ ਇਲੈਕਸ਼ਨ ਦਾ ਬਾਈਕਾਟ ਕਰਦੇ ਨੇ, ਫਿਰ ਜਿਹੜੀ ਲੰਕਾ ਦੇ ਵਿੱਚ ਉਹਨਾਂ ਨੇ ਇਲੈਕਸ਼ਨ ਦਾ ਬਾਈਕਾਟ ਕੀਤਾ ਲਿੱਟੇ ਵਾਲਿਆਂ ਨੇ। ਤਾਂ ਇੱਥੇ ਵੀ ਇੱਕ ਡਿਬੇਟ ਚੱਲ ਰਹੀ ਸੀ ਔਰ
ਵੱਖ ਵੱਖ ਜਿਹੜੀਆਂ ਜਥੇਬੰਦੀਆਂ ਸੀ ਉਹਨਾਂ ਵਿੱਚ ਇੰਨਾ ਇੱਕ ਘਮਸਾਣ ਦੀ ਜੰਗ ਸੀਗੀ, ਜਿਹੜੀਆਂ ਆਪਸ ਵਿੱਚ ਜਿਹੜੀਆਂ ਸੀ ਉਹ ਇੱਕ ਇੱਕ ਸੀਟ ਤੋਂ ਪੰਜ ਪੰਜ ਛੇ ਛੇ ਜਣੇ ਲੜ ਰਹੇ ਸਨ। ਉਸ ਹਾਲਤ ਵਿੱਚ ਜਿੰਨਾ ਕੁ ਮੈਨੂੰ ਲੱਗਦਾ ਕਿ ਉਸ ਵੇਲੇ ਫੈਸਲਾ ਹੋਇਆ ਜੀ, ਇਹ ਮਤਲਬ ਬਾਈਕਾਟ ਦਾ ਹੋਇਆ, ਇਹ ਠੀਕ ਸੀ ਜਾਂ ਗਲਤ ਸੀ, ਇਹ ਮਤਲਬ ਹਿਸਟਰੀ ਦੇ ਉੱਤੇ ਮਤਲਬ ਓਕੇ ਉਹਦੇ 'ਤੇ ਡਿਪੈਂਡ ਕਰਦਾ। ਦੱਸੋ ਤੁਸੀਂ ਕੀ ਕਮੈਂਟ ਕਰੋਗੇ? ਇਹਨਾਂ ਨਾਲ ਸਹਿਮਤ ਨਹੀਂ ਜੀ ਇਸ ਗੱਲ 'ਤੇ, ਕਿਉਂਕਿ ਮੈਂ ਸਿਮਰਨਜੀਤ ਸਿੰਘ ਮਾਨ ਨੂੰ ਉਸ ਟਾਈਮ 'ਤੇ ਇੱਕ ਵਾਰ ਦਿੱਲੀ ਮਿਲਿਆ, ਉਹਦੇ ਘਰ ਇੱਕ ਵਾਰ ਮੈਂ ਇੱਥੇ ਮਿਲਿਆ, ਅਤੇ ਉਹ ਉਹਦੇ ਘਰ ਤੋਂ ਨਿਕਲਦਾ ਹੀ ਮੈਂ 92 'ਚ ਫੜਿਆ ਗਿਆ। ਓਕੇ, ਉਹਨਾਂ ਨੂੰ ਇਹੀ ਕਿਹਾ ਵੀ ਆਪਾਂ ਨੂੰ ਇਲੈਕਸ਼ਨ ਨਾ ਲੜੇ ਤਾਂ ਆਪਣੇ ਸੁਈਸਾਈਡਲ ਹੋਊਗਾ। ਉਹ ਕਹਿਣ ਲੱਗੇ ਜੀ ਖਾੜਕੂ ਨਹੀਂ ਚਾਹੁੰਦੇ। ਮੈਂ ਕਿਹਾ ਜੀ ਮੈਂ ਪਾਕਿਸਤਾਨ ਨੂੰ ਜਾ ਕੇ ਆਇਆ। ਉਹ ਕਹਿੰਦੇ ਨੇ ਵੀ ਤੁਹਾਨੂੰ ਮਤਲਬ ਰਿਸਪਾਈਟ ਦੀ ਲੋੜ ਹੈ, ਜੀ ਜੀ, ਯੂ ਨੀਡ ਇਲੈਕਸ਼ਨ, ਯੂ ਨੀਡ ਯੋਰ ਓਨ ਗੌਰਮੈਂਟ ਐਂਡ ਦੈਨ ਓਨਲੀ ਯੂ ਕੈਨ ਸਰਵਾਈਵ, ਜੀ ਜੀ, ਇਹ ਮੈਂ ਉਹਨਾਂ ਨੂੰ ਕਿਹਾ। ਉਹਨਾਂ ਨੇ ਕਿਹਾ ਲੇਕਿਨ ਨਹੀਂ ਜੀ ਇਹ ਚਾਹੁੰਦੇ ਨਹੀਂ। ਅਤੇ ਜਿਹੜੇ ਮਿਲੀਟੈਂਟ ਮੇਨ ਲੀਡਰਸ਼ਿਪ ਜਿਹੜਾ ਕਰਮਜੀਤ ਹੋਰਾਂ ਜਿਹੜੇ ਬੜੇ ਨੇੜੇ ਸਨ, ਉਹਨਾਂ ਨੂੰ ਵੀ ਉਹਨਾਂ ਨੇ ਪਾਕਿਸਤਾਨ ਤੋਂ ਇਹੀ ਕਹਿ ਕੇ ਭੇਜਿਆ ਸੀ ਮੇਰੇ ਸਾਹਮਣੇ ਜੀ, ਵੀ ਤੁਸੀਂ ਦੋਵਾਂ ਨੇ ਉੱਥੇ ਜਾ ਕੇ ਸਲਾਹ ਕਰਕੇ ਅਤੇ ਸਾਰਾ ਫੈਸਲਾ ਲੈਣਾ, ਤੁਸੀਂ ਦੋਵਾਂ ਨੇ ਮਿਲਣਾ। ਅਤੇ ਉਹ ਮਿਸਫਾਰਚੂਨ ਇਹ ਹੋਈ ਵੀ ਮੈਂ ਫੜਿਆ ਗਿਆ ਅਤੇ ਉਹਨਾਂ ਨੂੰ ਮੈਂ ਮਿਲ ਨਹੀਂ ਸਕਿਆ। ਉਹਨਾਂ ਨੇ ਇਹ ਫੈਸਲਾ, ਮੇਰੇ ਹਿਸਾਬ ਨਾਲ ਉਹ ਫੈਸਲਾ ਬਹੁਤ ਗਲਤ ਸੀ ਇਲੈਕਸ਼ਨ ਦਾ ਬਾਈਕਾਟ ਕਰਨਾ। ਜਿਹਨਾਂ ਨੇ ਇਲੈਕਸ਼ਨ ਵਿੱਚ ਪਾਰਟਿਸਪੇਟ ਕਰਨਾ ਚਾਹੀਦਾ ਸੀਗਾ, ਬਾਈਕਾਟ ਬਿਲਕੁਲ ਨਹੀਂ ਸੀ। ਓਕੇ ਓਕੇ ਸਰ, ਕਰਮਜੀਤ ਸਿੰਘ ਇਹਨਾਂ ਨੇ ਸਰ ਸਿਮਰਜੀਤ ਸਿੰਘ ਮਾਨ ਹੋਣਾ ਦਾ ਨਾਂ ਲਿਆ, ਬੀਂਗ ਏ ਜਰਨਲਿਸਟ, ਤੁਸੀਂ ਵੀ, ਮੈਂ ਵੀ ਉਸ ਦੌਰ ਨੂੰ ਦੇਖਿਆ। ਪੰਜਾਬ ਦੇ ਲੋਕ ਪਹਿਲਾਂ ਨੇ ਜਦੋਂ ਗਰਮ ਖਿਆਲੀ ਜਥੇਬੰਦੀਆਂ ਨੇ ਉਹਨਾਂ ਨੂੰ ਜੋ ਵੀ ਸੱਦਾ ਦਿੱਤਾ, ਬੰਦ ਦਾ ਸੱਦਾ ਦਿੱਤਾ, ਸੜਕਾਂ ਦੇ ਉੱਤਰਨ ਦਾ ਸੱਦਾ ਦਿੱਤਾ, ਲੋਕ ਉਹਨਾਂ ਦੇ ਨਾਲ ਖੜੇ। ਇਹ ਡਿਫਰੈਂਟ ਐਂਗਲ ਹੈ ਕਿ ਉਹਦੇ 'ਚ ਕਿਸ ਤਰ੍ਹਾਂ ਦੇ ਲੋਕ ਆ ਗਏ, ਉਹ ਅਲੱਗ ਇੱਕ ਇਸ਼ੂ ਹੈਗਾ ਡਿਬੇਟ ਦਾ ਜਿਹੜਾ ਹੈਗਾ। ਬਿਲਕੁਲ। ਨੈਕਸਟ ਜਿਹੜਾ ਫੇਜ਼ ਆ, ਜਿਹੜਾ ਡਾਕਟਰ ਸਾਹਿਬ ਕਹਿ ਰਿਹਾ ਕਿ ਸਰ ਸਿਮਰਜੀਤ ਸਿੰਘ ਮਾਨ ਉਹ ਇਲੈਕਸ਼ਨ 'ਚ ਆਏ, ਪੂਰਾ ਪੰਜਾਬ ਡਟ ਕੇ ਉਹਨਾਂ ਦੇ ਨਾਲ ਖੜਾ, ਕੀ ਵਜ੍ਹਾ ਹੈਗੀ ਹੈ ਕਿ ਨਾ ਸਿਮਰਜੀਤ ਸਿੰਘ ਮਾਨ ਅਤੇ ਨਾ ਉਹ ਲੋਕਾਂ ਦਾ ਭਰੋਸਾ ਨਹੀਂ ਜਿੱਤ ਸਕੇ ਅਤੇ ਫਿਰ ਲੋਕਾਂ ਨੂੰ ਜਿਹੜਾ ਹੈਗਾ ਟ੍ਰੈਡੀਸ਼ਨ ਲੀਡਰਸ਼ਿਪ ਦੀ ਝੋਲੀ 'ਚ ਜਾਣਾ ਪਿਆ? ਆਖਿਰ ਪੰਜਾਬ ਦੇ ਲੋਕਾਂ ਦਾ ਕੀ ਕਸੂਰ ਸੀ? ਦੇਖੋ ਮੈਨੂੰ ਜਗਤਾਰ ਜੀ ਇਸ ਤਰ੍ਹਾਂ ਲੱਗਦਾ ਕਿ ਇਹ ਸਾਰੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਜਿਹੜੀ ਮਿਲੀਟੈਂਟਾਂ ਦੀ, ਜੋ ਵੀ ਸੋ ਕਾਲਡ ਲੀਡਰਸ਼ਿਪ ਅਮਰਜ ਹੋਈ, ਇਮੋਸ਼ਨਲ ਆਊਟਬਰਸਟ ਵਿੱਚ ਹੋਈ। ਓਕੇ, ਦੇਖੋ ਅਕਾਲੀ ਲੀਡਰਸ਼ਿਪ ਜਿਹੜੀ ਹੈ ਉਹਨਾਂ ਨੇ ਇੱਕ ਮਤਲਬ ਠੱਗੀ ਨੂੰ ਔਰਗੇਨਾਈਜ਼ ਕੀਤਾ ਹੋਇਆ। ਇਹਨਾਂ ਕੋਲ ਓਡੇ ਵੱਡੇ ਤਜਰਬੇ ਇਸ ਤਰ੍ਹਾਂ ਦੇ ਨਹੀਂ ਸਨ। ਇੱਕ ਪੂਰੀ ਦੀ ਪੂਰੀ ਡਿਬੇਟ ਚੱਲਦੀ ਹੈ, ਇੱਕ ਇਨਕਲਾਬ ਆਉਣ ਤੋਂ ਪਹਿਲਾਂ ਪੂਰੀ ਇੱਕ ਸੀਰੀਅਸ ਡਿਬੇਟ ਚੱਲਦੀ ਹੈ। ਇਹ ਸਾਰੇ ਵਿਚਾਰੇ ਕਿਸੇ ਸੀਰੀਅਸ ਡਿਬੇਟ 'ਚੋਂ, ਈਵਨ ਸਿਮਰਨਜੀਤ ਸਿੰਘ ਮਾਨ ਵੀ ਇੱਕ ਵੱਡੀ ਡਿਬੇਟ ਦੇ ਵਿੱਚੋਂ ਨਹੀਂ ਸੀ ਨਿਕਲੇ, ਜਿਵੇਂ ਕਿ ਅਕਾਲੀ ਲੀਡਰਸ਼ਿਪ ਜਿਹੜੀ ਹੈ ਡਿਬੇਟ 'ਚੋਂ ਨਿਕਲੀ ਹੈ। ਔਰ ਮੈਨੂੰ ਲੱਗਦਾ ਕਿ ਇੱਥੇ ਆਣ ਕੇ ਇਹ ਜਿਹੜੀ ਮਿਲੀਟੈਂਟ ਲੀਡਰਸ਼ਿਪ ਵੀ ਹੈ ਜਾਂ ਸਿਮਰਨਜੀਤ ਸਿੰਘ ਮਾਨ ਵੀ ਹੈ ਜਿਹੜੇ ਨੇ, ਉਹ ਪੋਲੀਟਿਕਸ ਵਿੱਚ ਪੋਲੀਟੀਕਲ ਲੀਡਰਸ਼ਿਪ ਦੀ ਕੋਈ ਵੱਡੀ ਮਚਿਓਰ ਲੀਡਰਸ਼ਿਪ ਤਿਆਰ ਨਹੀਂ ਕਰ ਸਕਦੇ। ਜੀ ਜੀ ਸਰ ਕਰਮਜੀਤ ਸਿੰਘ, ਮੈਂ ਵੀ ਇਹ ਜਾਣਨਾ ਚਾਹੁੰਦਾ ਤੁਹਾਡੇ ਕੋਲ ਇਸ ਇਸ਼ੂ ਦੇ ਉੱਤੇ ਵੀ ਕੀ ਜਿਹੜਾ ਮੌਜੂਦਾ ਪ੍ਰਬੰਧ ਹੈ ਇਹਦੇ 'ਚ ਪੋਸੀਬਲ ਹੈਗਾ ਕਿ ਚੇਂਜ ਜਿਹੜੀ ਹੈਗੀ ਹੈ, ਜਾਂ ਜਿਹੜਾ ਤੁਸੀਂ ਕਹਿੰਦੇ ਕਿ ਲੋਕਾਂ ਦਾ ਵਿਸ਼ਵਾਸ ਗੁਆਇਆ ਜਿਹੜੀਆਂ ਮਿਲੀਟੈਂਟ ਆਰਗੇਨਾਈਜੇਸ਼ਨ ਜਾਂ ਜਿਹੜੀ ਗਰਮ ਖਿਆਲੀ ਲੀਡਰਸ਼ਿਪ ਹੈ, ਉਹ ਲੋਕਾਂ ਦਾ ਵਿਸ਼ਵਾਸ ਮੁੜ ਬਹਾਲ ਕਰ ਸਕਦੀ ਹੈ? ਦੇਖੋ ਮੈਨੂੰ ਜਗਤਾਰ ਜੀ ਲੱਗਦਾ ਹੈ ਕਿ ਠੀਕ ਹੈ, ਬਦਲੀਆਂ ਹਾਲਤਾਂ ਜਿਹੜੀਆਂ ਨੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੀ ਬਦਲ ਗਈਆਂ ਨੇ। ਜੀ ਜੀ। ਅਤੇ ਉਹਨਾਂ ਬਦਲੀਆਂ ਹੋਈਆਂ ਹਾਲਤਾਂ ਵਿੱਚ ਨਵੇਂ ਸਿਰਿਓਂ ਵਿਚਾਰ ਕਰਨੀ ਚਾਹੀਦੀ ਹੈ। ਪਰ ਜਿਸ ਤਰ੍ਹਾਂ ਸਿੱਖਾਂ ਦਾ ਨੁਕਸਾਨ ਹੋਇਆ ਜੀ ਜੀ, ਔਰ ਜਿਸ ਤਰ੍ਹਾਂ ਕੇਂਦਰ ਦਾ ਜਿਹੜਾ ਵਤੀਰਾ ਸਿੱਖਾਂ ਪ੍ਰਤੀ ਜਿਹੜਾ ਵਿਤਕਰੇ ਵਾਲਾ ਅਜੇ ਤੱਕ ਚੱਲਿਆ ਆ ਰਿਹਾ, ਉਹਦੇ ਵਿੱਚ ਫਿਲਹਾਲ ਇਸ ਤਰ੍ਹਾਂ ਦੀ ਕੋਈ ਗੁੰਜਾਇਸ਼ ਲੱਗਦੀ ਨਹੀਂ ਹੈਗੀ, ਸੰਭਵ ਨਹੀਂ ਹੈ। ਹਾਂਜੀ, ਵੀ ਇਸ ਤਰ੍ਹਾਂ ਮੌਜੂਦਾ ਢਾਂਚੇ ਵਿੱਚ ਸਿੱਖਾਂ ਦੀ ਜਿਹੜੀ ਮਤਲਬ ਆਪਣੀ ਸੁਤੰਤਰ ਜਿਹੜੀ ਹੋਂਦ ਹੈ ਉਹ ਕਾਇਮ ਰੱਖ ਸਕਣ। ਸਰ ਕਰਮਜੀਤ ਸਿੰਘ, ਬਿਲਕੁਲ ਸਹੀ ਹੈ ਕਿ ਸਿੱਖ ਲੀਡਰਸ਼ਿਪ ਕਿੱਦਾਂ ਸੋਚਦੀ ਹੈ, ਪਰ ਜੇ ਆਪਾਂ ਜਿਹਨਾਂ ਲੋਕਾਂ 'ਚ ਰਹਿੰਦੇ ਹਾਂ ਉਹਦੇ ਸਿੱਖ ਮਾਸੇ ਸਾਰੇ ਲੋਕ, ਉੱਥੇ ਬੇਰੁਜ਼ਗਾਰੀ ਦਾ ਮਸਲਾ ਹੈ, ਕਿਸਾਨ ਆਤਮ ਹੱਤਿਆ ਕਰ ਰਹੇ ਹੈ, ਉਹਨਾਂ ਲਈ ਰਸਤਾ ਕੋਈ ਨਹੀਂ ਹੈ, ਨਵੀਂ ਜਿਹੜੀ ਲੀਡਰਸ਼ਿਪ ਉਹਨਾਂ ਸਾਹਮਣੇ ਹੈ ਕੋਈ ਨਹੀਂ, ਵੈਕਿਊਮ ਬਹੁਤ ਵੱਡਾ। ਆਖਿਰ ਜਿੰਨਾ ਤੁਸੀਂ ਉਹਨਾਂ ਮੁੱਦਿਆਂ ਦੀ ਗੱਲ ਕਰਦੇ ਹੋ, ਫਿਰ ਜੇ ਲੀਡਰਸ਼ਿਪ ਨਹੀਂ ਅੱਗੇ ਆਏਗੀ ਤਾਂ ਇਹਨਾਂ ਮੁੱਦਿਆਂ ਲਈ ਕੌਣ ਲੜੇਗਾ? ਬਿਲਕੁਲ ਠੀਕ ਹੈ ਤੁਹਾਡੀ ਗੱਲ, ਜਿਹੜਾ ਪਰ ਸਿੱਖਾਂ ਦਾ ਜਿਹੜਾ ਜਗਤਾਰ ਪਹਿਚਾਣ ਦਾ ਮੁੱਦਾ,
ਜਿਹੜਾ ਉਹਨਾਂ ਦੀ ਮਤਲਬ ਇੰਡੀਪੈਂਡੈਂਟ ਜਿਹੜੀ ਹੈਗਾ ਸਟੇਟਸ ਜਿਹੜਾ ਜੀ ਜੀ ਉਹ ਬੜਾ ਇੰਪੋਰਟੈਂਟ ਹੈ, ਉਹ ਜੇ ਕਾਇਮ ਰਹਿੰਦਾ ਤਾਂ ਫਿਰ ਸਾਰੇ ਮੁੱਦੇ ਜਿਹੜੇ ਉਹਦੇ ਅਧੀਨ ਹੋ ਇਫ ਯੂ ਹੈਵ ਗੋਟ ਨੋ ਆਈਡੀਆਜ਼ ਤੇ ਫਿਰ ਤੁਹਾਡਾ ਮਤਲਬ ਕੁਛ ਨਹੀਂ ਬਣ ਸਕਦਾ, ਨੇਰੀ ਗਨ ਹੈ ਜਿਹੜੀ ਉਹ ਕੁਛ ਨਹੀਂ ਕਰ ਸਕਦੀ ਜੀ ਜੀ ਆਈਡੀਆਜ਼ ਜਿਹੜੇ ਹੈਗੇ ਬੁੱਕਸ ਆਰ ਮਸਟ ਨੋ ਆਈਡੀਆਜ਼ ਇਸ ਗੱਲ ਦੇ ਨਾਲ ਓਕੇ ਸਰ ਕਰਮਜੀਤ ਸਿੰਘ ਲਾਸਟ ਬਿਲਕੁਲ ਸੰਖੇਪ ਦੇ ਵਿੱਚ ਆਪਰੇਸ਼ਨ ਨੀਲਾ ਤਾਰਾ 6 ਜੂਨ ਤੁਸੀਂ ਕੀ ਸਮਝਦੇ ਹੋ ਕਿ ਇਸ ਮੌਕੇ 'ਤੇ ਕੀ ਸੇਧ ਦੇਣ ਦੀ ਗੱਲ ਹੋਣੀ ਚਾਹੀਦੀ ਹੈ? ਹਾਂ ਇਹ ਸਵਾਲ ਜਿਹੜਾ ਹੈ ਆਪਣਾ ਜਗਤਾਰ ਡਾਕਟਰ ਗੁਰਭਗਤ ਸਿੰਘ ਸਿੱਖਾਂ ਦੇ ਵੱਡੇ ਸਕਾਲਰ ਹੋਏ ਨੇ ਓਕੇ ਉਹ ਵੀ ਇਹ ਕਹਿੰਦੇ ਸੀ ਕਿ ਇਹ ਜਿਹੜਾ ਜ਼ਖਮ ਹੈ ਇਹ ਇੱਕ ਮਤਲਬ ਰੋਸ਼ਨੀ ਬਣਨਾ ਚਾਹੀਦਾ ਹੈ, ਸਾਨੂੰ ਇਹਦੇ ਵਿੱਚ ਵਿਚਾਰ ਕਰਨਾ ਚਾਹੀਦਾ ਕਿ ਅਸੀਂ ਜਿੱਤ ਕੇ ਜਿੱਤ ਦੇ ਕਰੀਬ ਐਨ ਪਹੁੰਚ ਕੇ ਹਾਰ ਕਿਉਂ ਜਾਂਦੇ ਹਾਂ, ਕਿਹੜੇ ਕਾਰਨ ਨੇ ਉਹ, ਸਾਨੂੰ ਇੱਕ ਨਵੀਂ ਰਣਨੀਤੀ ਕੀ ਬਣਾਉਣੀ ਚਾਹੀਦੀ ਹੈ, ਇਹ ਵਿਚਾਰ ਸੀਰੀਅਸ ਵਿਚਾਰ ਕਰਨ ਦਾ ਜ਼ਰੂਰਤ ਹੈ। ਓਕੇ ਓਕੇ ਥੈਂਕ ਯੂ ਵੈਰੀ ਮੱਚ। ਅਸੀਂ ਆਪਣੇ ਮਹਿਮਾਨਾਂ ਦੇ ਨਾਲ ਆਪਰੇਸ਼ਨ ਨੀਲਾ ਤਾਰਾ ਖਾਸ ਤੌਰ 'ਤੇ 6 ਜੂਨ ਦਾ ਜਿਹੜਾ ਦਿਖਾਉਣ ਦਾ ਸਿਖਰ ਹੈ ਇਹਨਾਂ ਮੁੱਦਿਆਂ 'ਤੇ ਚਰਚਾ ਕੀਤੀ ਹੈ। ਇਸ ਪੂਰੀ ਡਿਬੇਟ ਦੇ ਦੌਰਾਨ 1 ਤੋਂ ਲੈ ਕੇ 6 ਜੂਨ ਤੱਕ ਗਲੋਬਲ ਪੰਜਾਬ TV 'ਤੇ ਵੱਖ ਵੱਖ ਮੁੱਦਿਆਂ ਨੂੰ ਲੈ ਕੇ ਜਿਹੜੇ ਸਾਡੇ ਮਹਿਮਾਨ ਹੋਏ ਨੇ ਉਹਨਾਂ ਮਹਿਮਾਨਾਂ ਦੀਆਂ ਜਿਹੜੇ ਆਪਣੇ ਤਜ਼ਰਬੇ, ਉਹਨਾਂ ਨੇ ਕੀ ਦੇਖਿਆ, ਉਹਨਾਂ ਨੇ ਦੇਖਿਆ ਕਿ ਕੀ ਪੰਜਾਬ ਨੇ ਕੀ ਸਿੱਖਾਂ ਨੇ ਗਵਾਇਆ, ਇਹਨਾਂ ਸਾਰੇ ਮਾਮਲਿਆਂ ਨੂੰ ਲੈ ਕੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸੱਚ ਦਰਸ਼ਕਾਂ ਦੇ ਸਾਹਮਣੇ ਲਿਆਉਣ ਦਾ ਉਪਰਾਲਾ ਕੀਤਾ ਜਾਵੇ। ਇੱਕ ਗੱਲ ਇਸ ਗੱਲ 'ਤੇ ਵੀ ਅਸੀਂ ਕਾਇਮ ਰਹਿਣ ਦਾ ਯਤਨ ਕੀਤਾ ਹੈ ਕਿ ਜਿਹੜੇ ਸਾਡੇ ਮਹਿਮਾਨ ਹੈ ਉਹਨਾਂ ਦੇ ਵਿਚਾਰਾਂ ਨੂੰ ਚਾਸ਼ਨੀ 'ਚ ਲਪੇਟ ਕੇ ਪੇਸ਼ ਨਾ ਕੀਤਾ ਜਾਵੇ। ਅੰਤਿਮ ਸੱਚ ਕੀ ਹੈ ਇਸ ਦਾ ਫੈਸਲਾ ਦਰਸ਼ਕਾਂ ਨੇ ਕਰਨਾ। ਮੈਂ ਅੱਜ ਦੇ ਪੈਨਲ 'ਚ ਜਿਹੜੇ ਸਾਡੇ ਦੋਸਤ ਆਏ ਨੇ ਇਹਨਾਂ ਮੁੱਦਿਆਂ 'ਚ ਸ਼ਾਮਿਲ ਹੋਏ, ਮੈਂ ਇਹਨਾਂ ਦੋਨਾਂ ਦਾ ਵੀ ਧੰਨਵਾਦ ਕਰਦਾ ਔਰ ਇਹ ਸਾਰੀ ਸਮੁੱਚੀ ਬਹਿਸ ਬਾਰੇ ਕੋਈ ਵੀ ਰਾਏ ਆਪਣੀ ਜਾਂ ਵਿਚਾਰ ਦੇਣ ਦੇ ਲਈ ਸਾਡੇ ਪ੍ਰੋਗਰਾਮ ਦਾ ਪਤਾ ਹੈ ਜਗਤਾਰ ਸਿੱਧੂ @ globalpunjabtv.com।